subscribe to our YouTube channel. Press the bell icon to get the latest updates. सब तो पहला बठिंडे दी प्रेस दा मैं धन्यवाद करदा, बहुत शॉर्ट नोटिस ते तुसी इत्थे पहुंचे हो। मेरे नाल जगरूप गिल जी ने, जिहड़े कि बठिंडा अरबन तो इलेक्शन लड़ रहे हैं, साड़ी पार्टी दे सीनियर अहुदेदार साहिबान मेरे नाल बैठे ने। अज दी प्रेस कॉन्फ्रेंस जिहड़ी है उहदे विच मैं एक गल कहना चाहुंदा कि दो दिन पहला राहुल गांधी पंजाब आए तो उन्होंने कहा कि पंजाब के लोगों ने कहा एक गरीब व्यक्ति सीएम का चेहरा होगा। उस गरीब व्यक्ति ने इलेक्शन चमकौर साहब के भदौर तो लड़नी है तो उन्हें जिहड़ा एफीडेविट दिता है सिर्फ 170 करोड़ है। शायद राहुल गांधी वास्ते वो गरीब है क्योंकि राहुल गांधी होरी अरबां च ने, उन्होंने 170 करोड़ गरीब ही लगता होना भी बेचारे को हजे 170 करोड़ ही है। पर जिन्ना गरीब व्यक्तियों नू वो रीप्रजेंट करता है एससी भाईचारे उन्होंने घर जाके देखे कदे उन्होंने जे चुल्ला है तो अग नहीं, जे आटा है तो परांत नहीं, जे परांत है तो आटा नहीं, जे रजाई है तो लोगड़ नहीं। उन्होंने कदे 50,000 भी नहीं गिण के देखा कट्ठा। गरीब व्यक्ति है वह जिहदी साली दे मुंडे दे घरों 10 करोड़ रुपया लभदा है तो वह खुद यह मन रहा है कि मैथों मेरे रिश्तेदारां ते नज़र नहीं रखी गई, गलती हो गई तो फिर वह पंजाब की नज़र किवें रखूगा? किहड़े पासे गरीब? नंबर दो, राहुल गांधी ने कहा कि इस बार लोग चेहरा देख के वोट पाउणगे। हमने वो चेहरा दिया जिसको दलित समाज जो है वो देखकर, उस चेहरे को देखकर वोट डालेंगे। मैं गल मानदा, मैं मानदा इस गल कि गरीब लोग चेहरा देख के वोट पाउणगे, पर चेहरा अपने बच्चों का देखणगे कि कौन इन्हां नूं पढ़ा सकदा है, चेहरा अपने बजुर्गों का देखणगे कि कौन इन्हां दा इलाज करा सकदा है, चेहरा वो डॉक्टर भीम राव अंबेदकर का देखणगे कि किहड़ा इन्हां दे संविधान नूं समानता दे कानून नूं लागू कर सकदा है, चेहरा वो शहीद आजम भगत सिंह का देखणगे कि किन्ना दे सुपनियां दी आजादी घर घर तक पहुँचा सकदा है, कौन पहुँचा सकदा है? चेहरा देख के वोट पाओ। मैं कदों कहना चेहरा ना देखो, चेहरा देख के वोट पाओ, पर अपने बच्चों का, शहीद आजम भगत सिंह का, डॉक्टर भीम राव अंबेदकर का, अपने बजुर्गों का चेहरा देखो। सो कांग्रेस ने 2 करप्ट मुख्यमंत्री दिते 5 साल, कैप्टन अमरिंदर सिंह, जिन्हां दे महलां दे दरवाजे 4.5 साल खुले ही नहीं आम लोगों लिए। फिर आ गए 111 दिन लिए चन्नी साहब, जिन्हों को उन्हें मन्या उन्होंने भाणजे ने कि हाँ ये बदलियां दे जा पोस्टिंग दे पैसे ने, जिहड़ा बदलियां पोस्टिंगां दे पैसे लूगा कि वह बच्चों का भविख देख सकदा? पंजाब नूं इमानदार ते सच्ची नीयत वाले लोगों की सरकार चाहिए है। मैं कल लंबी गया सी, गिदड़वाए गया सी, मलोट गया सी, तुसीं शायद देखिया होना तो तुहाडे कैमरे राहीं तुसीं भेजिया भी होना अपने अपने मंचां नूं। जिस तरीके का प्यार मिल रहा है मैनू लगता कि लोग बहुत वड्डी तब्दीली दे मूड च बैठे ने, 20 तरीक नूं कम करनगे। एक कल मैं तुहानूं थोड़ा जिहा फनी साइड ते लै जांदा, घर दे उत्ते 3-4 झंडियां अकाली दल दीआं ते उन्होंने बजुर्ग बाहर खड़े नाल मुंडा खड़ा, उन्हें मैं रुकण दा कीता वी रुक रुक, मैं क्या रुक जाने, मैं सोचा मैं रुक के ही कहूँगा कि जी आ झंडियां कादे वास्ते लाइया ने। इस तो पहले कि मैं कहिंदा वो बजुर्ग कहिंदा ये तो कहिंदा एवें ही ने अंदरों थोड़े नाल ही। सो 10 मार्च नूं जिहड़े अंदरले ने ना 10 मार्च नूं वो बाहर आउणगे।
ਤੁਹਾਡਾ ਕੋਈ ਸਵਾਲ ਹੋਵੇ ਉਹਨੂੰ ਤਾਂ ਡੰਮੀ ਵੀ ਨਹੀਂ ਕੀਤਾ ਅਗਲਾ ਸਵਾਲ ਮਾਨ ਸਾਹਿਬ ਹਰਸਿਮਰਤ ਕੌਰ ਬਾਦਲ ਨੇ ਕਿਹਾ ਵੀ ਅਰਵਿੰਦ ਕੇਜਰੀਵਾਲ ਇਹੋ ਜਿਹਾ ਕੈਂਡੀਡੇਟ ਸੀਐਮ ਦੇ ਤੌਰ ਤੇ ਲੈ ਕੇ ਆਏ ਜੋ ਸ਼ਰਾਬੀ ਹੈ ਸ਼ਰਾਬੀ ਡਰਾਈਵਰ ਨੂੰ ਪੰਜਾਬ ਚ ਕਿਉਂ ਉਤਾਰੇ 7 ਸਾਲ ਤੋਂ ਮੈਂ ਪਾਰਲੀਮੈਂਟ ਚ ਜੀ ਉਹ ਮੇਰੇ ਨਾਲ ਉਹ ਮੁੱਖ ਮੰਤਰੀ ਹੁੰਦੀ ਸੀ ਉਹ ਮੰਤਰੀ ਹੁੰਦੀ ਸੀ ਸਭ ਤੋਂ ਵੱਧ ਉਹਦੇ ਨਾਲ ਕੌਣ ਲੜਦਾ ਸੀਗਾ ਪੰਜਾਬ ਦੇ ਮੁੱਦਿਆਂ ਤੇ ਜਦੋਂ ਮੈਂ ਕਹਿੰਦਾ ਸੀ ਬਹਿ ਜਾ ਬੀਬਾ ਬਹਿ ਜਾ ਗੁਰਦੁਆਰੇ ਵੇਚ ਕੇ ਖਾ ਗਏ ਤੁਸੀਂ ਰਹਿਣ ਦੇ 7 ਸਾਲ ਤੋਂ ਮੈਨੂੰ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਸੰਗਰੂਰ ਦੇ ਲੋਕਾਂ ਨੇ ਬਣਾ ਕੇ ਭੇਜਿਆ ਅੱਛਾ ਇੱਕ ਮਿੰਟ ਮੈਂ ਤੁਹਾਨੂੰ ਪੱਤਰਕਾਰਾਂ ਨੂੰ ਪੁੱਛਣਾ ਤੁਸੀਂ ਮੈਨੂੰ ਪੰਜਾਬ ਦੇ ਲੋਕਾਂ ਦਾ ਸਵਾਲ ਕਿਉਂ ਨਹੀਂ ਪੁੱਛਦੇ ਇਹ ਕਹਿੰਦਾ ਸਿੱਧੂ ਨੇ ਕਿਹਾ ਇਹ ਕਹਿੰਦਾ ਹਰਸਿਮਰਤ ਨੇ ਕਿਹਾ ਕੋਈ ਹੁਣ ਕਹੂ ਚੰਨੀ ਨੇ ਕਿਹਾ ਲੋਕਾਂ ਨੇ ਕੀ ਕਿਹਾ ਮੈਨੂੰ ਦੱਸੋ ਮੇਰਾ ਸਵਾਲ ਇਹ ਹੈ ਹਾਂ ਤੁਸੀਂ ਸਾਰੇ ਜਗ੍ਹਾ ਆਸੇ ਪਾਸੇ ਰੈਲੀਆਂ ਕਰ ਲਈਆਂ ਹਾਂਜੀ ਮਨਪ੍ਰੀਤ ਬਾਦਲ ਜੀ ਤੁਹਾਡੇ ਪੁਰਾਣੇ ਸਾਥੀ ਲਿਆ ਰਹੇ ਆ ਲੋਕ ਚਰਚਾ ਕਰਦੇ ਆ ਵੀ ਭਗਵੰਤ ਮਾਨ ਇਸੇ ਕਰਕੇ ਬਠਿੰਡੇ ਚ 18 ਤਰੀਕ ਤੋਂ ਬਾਅਦ ਪੁੱਛ ਲਿਓ ਮੈਨੂੰ ਜਦੋਂ ਪ੍ਰਚਾਰ ਖਤਮ ਹੋ ਗਿਆ ਕਿ ਤੂੰ ਬਠਿੰਡੇ ਕਿਉਂ ਨਹੀਂ ਆਇਆ ਹਾਈਪੋਥੈਟੀਕਲ ਕੁਐਸਚਨ ਹੈ ਆਉਂਗਾ ਤੁਸੀਂ ਪਹਿਲਾਂ ਮੈਨੂੰ 2 ਮਹੀਨੇ ਪਹਿਲਾਂ ਇਹ ਕਹਿੰਦੇ ਰਹੇ 17 ਵਾਲਾ ਮਾਹੌਲ ਨਹੀਂ ਬਣ ਰਿਹਾ ਜੀ ਤੇ ਹੁਣ ਜਾ ਕੇ ਦੇਖੋ ਆ ਚਲੋ ਮੇਰੇ ਨਾਲ ਤੁਸੀਂ ਕਿਹੜੇ ਵਾਲਾ ਮਾਹੌਲ ਹੈ ਥੋੜ੍ਹਾ ਤੁਸੀਂ ਕਾਲੀ ਕਰ ਜਾਂਦੇ ਆਰਾਮ ਨਾਲ ਹਨਾ 18 ਤਰੀਕ ਤੋਂ ਪਹਿਲਾਂ ਬਠਿੰਡੇ ਵੀ ਰੈਲੀ ਕਰਾਂਗੇ ਔਰ ਵੱਡੀ ਰੈਲੀ ਕਰਾਂਗੇ ਮਾਨ ਸਾਹਿਬ ਡੇਰਾ ਪ੍ਰਮੁੱਖ ਨੂੰ ਪੈਰੋਲ ਮਿਲੀ ਹੈ ਕਿਸ ਤਰ੍ਹਾਂ ਦੇਖਦੇ ਕਾਨੂੰਨੀ ਦੇਖੋ ਇਹ ਕਾਨੂੰਨੀ ਕਾਰਵਾਈ ਮਾਲਵਾ 'ਚ ਬੜਾ ਪ੍ਰਭਾਵ ਹੈ ਜੀ ਦੇਖੋ ਸਬ ਡਿਊਸੀ ਮਾਮਲਾ ਹੈ ਕੋਰਟ ਦਾ ਮਾਮਲਾ ਮੈਂ ਇਹ 'ਚ ਕੀ ਕਮੈਂਟ ਕਰ ਸਕਦਾ ਨਹੀਂ ਸਰ ਮਤਲਬ ਕਾਨੂੰਨ ਨੇ ਜੇ ਪਹਿਲਾਂ ਕੋਰਟ ਨੇ ਰਿਜੈਕਟ ਵੀ ਕੀਤੀਆਂ ਉਹਦੀਆਂ ਬੇਲ ਠੀਕ ਹੈ ਨਾ ਉਹਨੂੰ ਮੈਡੀਕਲ ਤੌਰ 'ਤੇ ਛੁੱਟੀ ਵੀ ਦਿੱਤੀ ਤੇ ਹੁਣ ਜੇ ਪੈਰੋਲ ਦਿੱਤੀ ਹੈ ਤਾਂ ਇਸ 'ਚ ਮੈਂ ਤਾਂ ਕੁਛ ਨਹੀਂ ਦੱਸਦਾ ਕਿਸਾਨ ਬੋਲਣ ਦੇ ਕਰਕੇ ਭਾਜਪਾ ਦੇ ਪੰਜਾਬ 'ਚ ਉਖੜੇ ਪੈ ਕਾਂਗਰਸ ਦਾ ਮਤਲਬ ਆਪਸੀ ਜੋ ਉਹਨਾਂ ਦੀ ਕਲੇਸ਼ ਹੈ ਤੇ ਅਕਾਲੀਆਂ ਪ੍ਰਤੀ ਲੋਕਾਂ ਦਾ ਰੋਹ ਤੁਹਾਡੀ ਪਾਰਟੀ ਇਸ ਵਕਤ ਪੰਜਾਬ ਵਿੱਚ ਸਭ ਤੋਂ ਅੱਗੇ ਜਾ ਰਹੀ ਹੈ ਪਰੰਤੂ ਜੋ ਲੋਕਾਂ ਦੇ ਵਿੱਚ ਇੱਕ ਗੱਲ ਹੈ ਕਿ ਕਿਤੇ ਨਾ ਕਿਤੇ ਇਹ ਹੋ ਸਕਦਾ ਕਿ ਪੰਜਾਬ ਦੇ ਵਿੱਚ ਕਲੀਅਰ ਮੈਜੋਰਿਟੀ ਨਹੀਂ ਆਉਂਦੀ ਪਰੰਤੂ ਜੇਕਰ ਆਮ ਆਦਮੀ ਪਾਰਟੀ ਸਭ ਤੋਂ ਉੱਪਰ ਰਹਿੰਦੀ ਹੈ ਤੇ ਇਹਨੂੰ ਜੇਕਰ ਕਿਸੇ ਪਾਰਟੀ ਨਾਲ ਇਹਨੂੰ ਗੱਠਜੋੜ ਕਰਨਾ ਪੈਂਦਾ ਤਾਂ ਕੀ ਅਕਾਲੀ ਕਾਂਗਰਸ ਨੇ ਦੇ ਨਾਲ ਕੁਝ ਉਸ ਬਾਰੇ ਸੋਚੇ ਨਹੀਂ ਮੈਨੂੰ ਲੱਗਦਾ ਇਦਾਂ ਦੀ ਲੋੜ ਨਹੀਂ ਪੈਣੀ ਜਿਸ ਤਰੀਕੇ ਦਾ ਲੋਕਾਂ ਦਾ ਮਾਹੌਲ ਹੈ ਹਾਂ ਹਜੇ ਤੱਕ ਅਸੀਂ 57-58 ਤੱਕ ਦਿਖਾ ਰਹੇ ਨੇ ਜਿਹੜੇ ਹਨਾ ਪਰ ਆਖਰੀ ਦਿਨਾਂ 'ਚ ਆ ਕੇ ਲੋਕ ਮੈਨੂੰ ਲੱਗਦਾ ਕਿ ਇੱਦਾਂ ਨਹੀਂ ਹੋਣ ਦੇਣਗੇ ਕਿ ਕਿਸੇ ਨੂੰ ਕਿਸੇ ਨਾਲ ਗੱਠਜੋੜ ਕਰਨਾ ਪਵੇ ਨਹੀਂ ਗਰੰਟੀਆਂ ਵੀ ਸਾਡਾ ਮੈਨੀਫੈਸਟੋ ਹੀ ਹੈ ਬਟ ਹਾਂ ਮੈਨੀਫੈਸਟੋ ਵੀ ਘੋਸ਼ਿਤ ਕਰ ਮੈਂ ਵੀ ਲਿਖਿਆ ਜੀ ਕਾਹਦਾ ਕੇਸ ਹੈ ਮੇਰੇ ਤੇ ਹੈਗਾ ਕ੍ਰਿਮੀਨਲ ਹੈ ਧਰਨਾ ਦੇਣ ਗਏ ਸੀਗੇ ਚੰਡੀਗੜ੍ਹ ਪਾਣੀ ਵਾਛੜਾਂ ਉੱਥੇ ਪੁਲਿਸ ਨਾਲ ਧੱਕਾ ਮੁੱਕੀ ਕਿਸੇ ਪੁਲਿਸ ਵਾਲੇ ਨੇ ਕਰਾਤਾ ਕਿ ਮੈਨੂੰ ਭਗਵੰਤ ਮਾਨ ਨੇ ਧੱਕਾ ਮਾਰਿਆ ਕ੍ਰਿਮੀਨਲ ਕੇਸ ਹੈ ਇਹ ਪੋਲੀਟੀਕਲ ਕੇਸ ਨੇ ਅਸਲ 'ਚ ਜਿੰਨੇ ਨਕਲੀ ਪਰਚੇ ਹੋਏ ਨੇ ਪੰਜਾਬ 'ਚ ਪਿਛਲੇ 5 ਸਾਲਾਂ 'ਚ 10 ਸਾਲਾਂ 'ਚ ਸਾਰੇ ਕੈਂਸਲ ਕਰਾਂਗੇ ਇਨਕੁਆਰੀਆਂ ਬਿਠਾਵਾਂਗੇ ਇਹ ਪਰਚਾ ਕਲਚਰ ਸਰ ਨੋ ਸਾਰਿਆਂ ਦੇ ਅਕਾਲੀ ਦਲ ਨੇ ਆਮ ਆਦਮੀ ਪਾਰਟੀ 'ਤੇ ਕਰਾਤਾ ਕਾਂਗਰਸ ਨੇ ਅਕਾਲੀਆਂ 'ਤੇ ਕਰਾਤਾ ਸਾਰਾ ਕਲਚਰ ਪਰਚਾ ਕਲਚਰ ਖਤਮ ਕਰਾਂਗੇ ਡਰਾਉਂਦੇ ਨੇ ਤੂੰ ਐਂ ਕਰ ਨਹੀਂ ਤਾਂ ਤੇਰੇ 'ਤੇ ਪਰਚਾ ਕਰ ਦਾਂਗੇ ਸੋ ਪੁਲਿਸ ਨੂੰ ਡੀਲਿੰਕ ਕਰਾਂਗੇ ਪੁਲਿਸ ਨੂੰ ਰਾਜਨੀਤਿਕ ਦਖਲ ਅੰਦਾਜ਼ੀ ਪੁਲਿਸ ਦੇ ਵਿੱਚ ਰੋਕਾਂਗੇ ਚੰਗੇ ਅਫਸਰਾਂ ਨੂੰ ਇੱਥੇ ਲਾਵਾਂਗੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਜੋ ਵੀ ਜੋ ਪੋਲੀਟੀਕਲ ਮੇਰੇ ਵੀ ਪਰਚਾ ਅਰਵਿੰਦ ਕੇਜਰੀਵਾਲ 34 ਕੇਸ ਚੱਲ ਰਹੇ ਉਸਨੇ ਕਿਆ ਕਰਦੀ ਹੈ ਜੀ ਉਹ ਤਾਂ ਦੇਸ਼ ਭਗਤ ਆਦਮੀ ਹੈ ਉਹ ਤਾਂ ਦੇਸ਼ ਕੇ ਲਈ ਸੋਚਦਾ ਹੈ ਪਰਚਾ ਕਰ ਦੋ ਕਹੀਂ ਵੀ ਇਹ ਯਹਾਂ ਆਇਆ ਥਾ ਯਹਾਂ ਭੀੜ ਇਕੱਠੀ ਹੋ ਗਈ ਭੀੜ ਮੇ ਸੇ ਕਿਸੀ ਨੇ ਇਸਕੋ ਯੇ ਕਹਾ ਇਸਨੇ ਭੀੜ ਕੋ ਧੱਕਾ ਮਾਰਾ ਚਲੋ ਕ੍ਰਿਮੀਨਲ 307 ਹੱਤਿਆ ਕਾ ਇਰਾਦਾ ਸਭ ਪਰਚੇ ਕੈਂਸਲ ਕਰਾਂਗੇ ਔਰ ਲੋਕਾਂ ਨੂੰ ਪਰਚਿਆਂ ਤੋਂ ਨਿਜਾਤ ਦਵਾ ਕੇ ਆਪਣਾ ਆਪਣਾ ਵਪਾਰੀਆਂ ਨੂੰ ਵੀ ਦੁਕਾਨਦਾਰਾਂ ਨੂੰ ਵੀ ਕੰਮ ਕਰਨ ਦਾ ਮਾਹੌਲ ਦੇਵਾਂਗੇ ਮਾਨ ਸਾਹਿਬ ਤੁਸੀਂ ਕਿਹਾ ਸਾਡੀ ਪਾਰਟੀ ਆਮ ਲੋਕਾਂ ਨੂੰ ਜਿਹੜੀ ਹੈ ਆਮ ਵਰਕਰਾਂ ਨੂੰ ਕੈਂਡੀਡੇਟ ਬਣਾਉਗੀ ਲੇਕਿਨ ਤੁਹਾਡੇ ਕੋਲ 65 ਕੈਂਡੀਡੇਟ ਐਸੇ ਨੇ ਜਿਹੜੇ ਬਾਹਰੋਂ ਲਏ ਨੇ ਨਹੀਂ ਬਾਹਰੋਂ ਵਾਲੇ ਆਮ ਨਹੀਂ ਹੁੰਦੇ ਨਹੀਂ ਇੱਕ ਵਾਰੀ ਆਮ ਨਹੀਂ ਬਾਹਰੋਂ ਆਏ ਨੇ
ठीक है। नरेंद्र भराज, एक मिनट, नरेंद्र भराज कौन है? चन्नी के खिलाफ लाभ सिंह उगोगे कौन है? शहरी कलसी कौन है? डॉक्टर बलजीत कौर कौन है? प्रतपाल शर्मा कौन है गिदड़बाई वाला? तो तुसी बार लिया नू बड़े को मंदे हो, बढ़िया बंदे उन्ना पार्टियां च हैगे ने, पर असी कोई दरवाजे नहीं बंद करने के, बस असी तां खत्म, होर ना कोई आयो। असी लैने पौने 3 करोड़ पंजाबी लैने चाहुंदे इस तां, ठीक है ना। बहुत बहुत धन्यवाद।